अस्सलाम वालेकुम सारे भैन भरावां इंशाल्लाह जी उम्मीद करने सारे जेह्ड़े भैन भरा खैरियत नाल होसन ते अज हाजिर होए एक और नवी वीडियो नाल ते इंशाल्लाह तुसां अज दी वीडियो बहुत पसंद आसी ते अगे वीडियो ने बारी तुसां आसान पे दसी सन। अस्सलाम वालेकुम जी, क्या हाल है सारे भैन भरावां ने ठीक हो। अच्छा, आज की वीडियो जेह्ड़ी वो सलीम अलबेला साहब ने चैनल तो उसे कीती है। उस गोगा कसूरी साहब एक बाइक मकैनिक बने हुए ने ते सलीम अलबेला साहब जेह्ड़े ने वो बाइक उन्होंने खराब है वो घूम के आए ने ते उसने जेह्ड़ा अपना ठीक कराना बाइक ठीक हो गया। ਤੇ ਇਹ ਵੀਡੀਓ ਅਸਾਂ ਚਾਹੀਏ ਮਤਲਬ ਕਿ ਇਸ ਬਹੁਤ ਜ਼ੋਰ ਯੋਗਤਾ ਨੇ ਤੇ ਤੁਸੀਂ ਤੱਕੋ ਵੇਖਣ ਕਿਸ ਤਰ੍ਹਾਂ ਉਹ ਐਕਟਿੰਗ ਕਰ ਰਹੇ ਨੇ, ਕਿਸ ਤਰ੍ਹਾਂ ਜਿਹੜਾ ਉਹਨਾਂ ਸਾਰਾ ਗੈਟਅਪ ਕੀਤਾ ਹੋਇਆ ਔਰ ਕਿਸ ਤਰ੍ਹਾਂ ਉਹ ਦੁਕਾਨ ਜਿਹੜੀ ਇਹ ਦੁਕਾਨ ਤਾਂ ਖੈਰ ਪ੍ਰੋਪਰ ਉਹਨਾਂ ਸੈਟਅਪ मतलब कि ना है दुकान है ठीक है प्रॉपर दुकान है क्योंकि शुरू तो एडवर्टाइज भी नहीं कराई हुई दुकान ठीक है। तो आओ अपनी वीडियो ज्वाइन करना तो वीडियो के बाद मिलने के नाला तफसील भी देने सलीम अलबेला साहब आ गए। वालेकुम भाई वालेकुम भाई अस्सलाम वालेकुम वालेकुम सलाम। टाइम है क्या कोई भाई वो तो कसूरी साहब तक बोले हो मैं भाई किन्नी आवाज़ां मारियां मैं तो ਤੁਹਾਨੂੰ ਉਹ ਉੱਥੋਂ ਆਵਾਜ਼ਾਂ ਮਾਰਦਾ ਹੁੰਨਾ ਸ਼ਦਾਈ ਹੋ ਤੁਸੀਂ ਦੁਕਾਨ ਤੇ ਆ ਕੇ ਆਵਾਜ਼ ਮਾਰੋ। ਬੰਦ ਹੋ ਗਈ ਕਹਿੰਦੇ ਇੱਥੇ ਵੀ ਆ ਜਾਂਦੇ ਆ ਦੇਖਣਾ ਜ਼ਰਾ ਮੋਟਰਸਾਈਕਲ ਕੀ ਮਸਲਾ ਵਾ? अच्छा गोगा कसूरी साहब ਤੁਸੀਂ ਤਾਂ ਬਿਲਕੁਲ प्रॉपर है बोल रहे ना एक गेटअप ਵਿੱਚ ਨੇ ਮਕੈਨਿਕ ਲੱਤਾਂ ਹੈ ਨਹੀਂ ਤੁਹਾਡੀਆਂ ਇੱਧਰ ਤੇ ਆਓ ਮਕੈਨਿਕ ਬੜੇ ਹੋਏ ਯਾਰ ਨੇ ਕੰਮ ਕਰਦੇ ਆ ਭਰਾ, ਇੱਕ ਮਿੰਟ ਬਹਿ ਜਾ, ਐਡਾ ਕਾਲਾ ਨਾ ਮੈਂ ਵੀ ਬਣਾ। ਕੰਮ ਹੀ ਕਰਾਉਣਾ ਮੈਂ ਰਾਹ ਪੁੱਛਣ ਦਿਆ ਤੇਰੇ ਕੋਲ ਉਹ ਬੱਚੇ ਦੀ ਗੱਡੀ ਆ, ਉਹਨੂੰ ਕਰ ਲੈਂਦੇ। ਰਾਮ ਚੱਲਣਾ ਭਾਈ ਨਾ ਨਵੀਂ ਗੱਡੀ ਹੈਗੀ ਆ ਬੰਦ ਹੋ ਗਈ ਇਹ ਤੇ ਕਦੀ ਬੰਦ ਹੋਈ ਨਹੀਂ ਦੇਖਣਾ ਜ਼ਰਾ ਜਿਸ ਤਰ੍ਹਾਂ ਦੀ ਗੱਡੀ ਹੈ ਨਾ ਇਹਦੇ ਸਮੇਤ ਤੂੰ ਬੰਦ ਹੋਣਾ ਵਾ। ਨਵੀਂ ਗੱਡੀ ਕਿਚੋਗੀ ਕਿਤੇ ਨਗਦਾਂ 'ਚ ਵੀ ਨਹੀਂ ਲੱਗਦੀ ਮੈਨੂੰ। ਆਹ ਤਾਂ ਸਹੀ ਨੂੰ ਜਰਾ ਨਵੀਂ ਗੱਡੀ ਤੱਕ ਤੁਸੀਂ ਓਏ ਚੈਨ ਕਵਰ ਲਾ ਲੈਂਦੇ, ਮੈਂ ਦੇਖਦਾ ਤੈਨੂੰ ਕੀ ਗੱਲ। ਅੱਛਾ ਪ੍ਰੋਪਰ ਜਨ ਕਵਰ ਲਾ ਵੀ ਰਹੇ ਇਹ ਨੇ ਤੁਹਾਡੇ ਕੋਲ ਨਹੀਂ ਲੱਗਣਾ ਕਿਸੇ ਹੋਰ ਨੂੰ ਕਹੋ ਤੁਸੀਂ ਇਹਨੂੰ ਵੇਖੋ मतलब है एक्टर है कॉमेडी एक्टर है और प्रॉपर जन कवर सेट कर रहे हैं वाह ਯਾਰ ਸਾਹ ਲੈਂਦਾ ਕਿ ਨਹੀਂ? ਅੱਛਾ ਤੁਸੀਂ ਸਿਰ ਚੁੱਕਿਆ ਤੇ ਪਤਾ ਲੱਗਾ ਬੰਦਾ ਥੱਲੇ ਮੈਂ ਸਮਝਿਆ ਕਿਸੇ ਦਾ ਗੋਡਾ ਨੰਗਾ ਹੋਇਆ ਇੱਥੇ ਆਓ ओहो ਬਾਅਦ ਚੋਂ ਆਏ ਹੋ। फैसला ਨਹੀਂ ਭਾਈ ਨਾ ਇੱਥੇ ਲਾਹੌਰ ਤੇ ਅਸੀਂ ਰਹਿਣ ਵਾਲੇ ਆ ਕੀ ਗੱਲ ਜੁਗਤਾਂ ਬਹੁਤ ਕਰਦਾ। फैसला बादी जो तब करने ने ਨਹੀਂ ਹੁੰਦੀ ਆ ਭਾਈ ਇਹ ਤੋਂ ਬਾਰਿਸ਼ ਹੋ ਰਹੀ ਹੈ ਮੈਂ ਜਾਣਾ ਹੈਗਾ ਯਾਰ ਜਾਣਾ ਸਾਰਿਆਂ ਨੇ ਜਾਣਾ, ਤੈਨੂੰ ਕਾਹਦੀ ਕਾਲੀ ਹੈ? ਉੱਤੇ ਕਰ ਰਿਹਾ ਮੈਂ ਘਰ ਜਾਣਾ ਭਾਈ ਉੱਥੇ ਤੇ ਸਾਰਿਆਂ ਨੇ ਜਾਣਾ ਉੱਤੇ ਜਾਣਾ ਤੁਸੀਂ ਨਹੀਂ ਜਾਣਾ ਸਭ ਨੇ ਜਾਣਾ। ਇੱਕ ਮਿੰਟ ਤੇਰਾ ਸਾਹ ਲਏਗਾ। ਸਾਹ ਲੈ ਮੈਂ ਦੌੜ ਕੇ ਆਇਆ ਉੱਠ ਖਲੋ ओहो यार कमाल है सलीम अलबेला साहब कमाल ਕਿਆ ਸਾਹ ਲੈ ਲੈ ਜਰਾ ਇੱਕ ਮਿੰਟ। ਭਾਜੀ ਸਾਹ ਲੈ ਲੈ ਮੈਨੂੰ ਆਕਸੀਜਨ ਦੀ ਕਮੀ ਆ ਦੇਖੋ ਜਰਾ ओहो गाल गाल दी जगह ओए ओए यार और स्क्रिप्टेड भी नहीं है कि मतलब स्क्रिप्टेड मतलब कि इतना याद रखना हुआ खाना है ना ਹਾਂਜੀ ਕੀ ਗੱਲ ਬੰਦ ਹੋ ਗਈ ਇੱਥੇ ਚਲਦੀ ਚਲਦੀ ਇੱਥੇ ਹੀ ਹੋਈ ਆ ਹੈ? ਇੱਥੇ ਬੰਦ ਹੋਈ ਆ ਚੰਗੀ ਭਲੀ ਮੈਂ ਮਤਲਬ ਅਜੇ 8 ਦਿਨ ਨਹੀਂ ਹੋਏ ਲਈ ਨੂੰ ओ बेबी ਤੇ ਜਿਹਦੇ ਕੋਲ ਲਈ ਆ ਉਹਨੂੰ ਕਿੰਨੇ ਸਾਲ ਹੋ ਗਏ ਲਈ ਨੂੰ? ਨਹੀਂ ਉਹ ਤੇ ਕਹਿੰਦਾ ਘਰ ਹੀ ਖੜੀ ਆ ਤੇ ਮੈਂ ਚਲਾਈ ਨਹੀਂ ਹੈਗੀ शक्ल दा ਇਹ ਤੇਰੇ ਕੋਲ ਵੀ ਨਹੀਂ ਚੱਲਣੀ ਜਿੱਦਾਂ ਦੀ ਇਹਦੀ ਹਾਲਤ ਆ। ਨਹੀਂ ਚੱਲਣੀ ਭਾਈ ਮੈਂ ਚਲਾ ਕੇ ਲਿਆਇਆ ਇੱਥੇ ਬੰਦ ਹੋਈ ਆ ਅਜੇ ਤੇ ਕੱਲ ਇਹਦੇ ਕਾਗਜ਼ ਲੱਥੇ ਆ ਜਿਹੜੇ ਸੜਕਾਂ ਦੇ ਨਾਲ ਲੱਗਦੇ ਨੇ ਨਹੀਂ ਨਵੀਂ ਗੱਡੀ ਨੂੰ ਨਹੀਂ ਲੱਗੇ ਹੁੰਦੇ ਉਹ ਲੱਥੇ ਆ ओहो ਪੂਰੀ ਦੇ ਉੱਤੋਂ ਨਗਾਈ ਸੀ ਜਿਹੜੇ ਕਾਗਜ਼ ਲੱਗ ਗਏ ਨੇ। ਕਿਹੜੇ ਕਾਗਜ਼ ਆ ਜਿਹੜੇ ਇੱਥੇ ਲੱਗ ਜਾਣੇ? ਵੱਡੇ ਸਟੈਂਡ ਤੇ ਲਾ ਯਾਰ ਇਹਨੂੰ। ओए ओए गड्डी दी ਮੈਂ ਨਹੀਂ हालत ਵੱਡੇ ਸਟੈਂਡ ਤੇ ਲਾ ਸਕਦਾ गड्डी दी हालत ਘਰ ਜਿਹੜਾ ਵੱਡੇ ਸਟੈਂਡ ਤੇ ਲਾਉਂਦਾ ਨਾ ਉਹਨੂੰ ਟਾਰਜ਼ਨ ਕਹਿੰਦੇ ਆ ਆ ਤੇਰੀ ਸਿਹਤ ਤੋਂ ਵੀ ਇਹੀ ਅੰਦਾਜ਼ਾ ਹੁੰਦਾ। ਉਹ ਵੱਡੇ ਸਟੈਂਡ ਤੇ ਲਾ ਭਾ, ਮੈਂ ਕਰੰਟ ਚੈੱਕ ਕਰਾਂ ਦਾ। ਹੈ और उधार चाह के प्रॉपर ट्रे जिस तरह प्रॉपर मैकेनिक ਗੱਲ ਤੇ रखते ਸਟੈਂਡ हैं ਲੈ ਲਿਆ ਹੁਣ ओ जो ਵੱਡੇ ਸਟੈਂਡ ਤੇ ਲਾ ਦਿੰਨੇ स्टैंड ले लिया ਨਵੀਂ ਗੱਡੀ ਆ ਧਿਆਨ ਨਾਲ ਕੋਈ ਚੀਜ਼ ਨਾ ਟੁੱਟ ਜਾਏ ਦੀ नवी गड्डी तक को जाग लगातार ओए ओए ਯਾਰ ਇਦਾਂ ਦੀਆਂ ਨਵੀਆਂ ਆਉਣ ਲੱਗ ਗਈਆਂ ਅੱਜ ਕੱਲ। ਪਤਾ ਨਹੀਂ ਵੱਡਾ ਸਟੈਂਡ ਹੈਗਾ ਵੀ ਆ ਕਿ ਨਹੀਂ ਦੇਖਣਾ ਭਾਜੀ ਉਹਨਾਂ ਨੇ ਨਵੀਂ ਗੱਡੀ ਨੂੰ ਆ ਹੀ ਨਹੀਂ ਰਿਹਾ ਵੱਡਾ ਸਟੈਂਡ ਦੇਖਿਆ ਯਾਰ ਕੀ ਬਾਤ ਹੈ ਨਵੀਂ ਇਹਦੇ ਪਹਿਲੀ ਨਾਲ। ਵਾਰੀ ਵੱਡੇ ਸਟੈਂਡ ਤੇ ਲੱਗੀ ਆ ਇਹਦੇ ਨਾਲ ਨਾ ਇੱਕ ਬੰਦਾ ਵੀ ਰੱਖ ਜਿਹੜਾ ਸਟੈਂਡ ਤੇ ਲਾ ਦਿਆ ਕਰੇ ਤੇ। ਆ ਪਲੱਗ ਦਾ ਹੀ ਕੋਈ ਮਸਲਾ ਹੋਰ ਨਾ ਛੇੜਨਾ ਨਹੀਂ ਤੇ ਸਾਰੀ ਖਰਾਬ ਹੋ ਜਾਣੀ ਆ ओए ओए ਸਾਰੀ ਅੱਗੇ ਰਹਿ ਕਿਹੜੀ ਗਈ ਹੈ ਖਰਾਬ ਹੋਣ ਵਾਲੀ ਜਿਹੜੀ ਸਾਰੀ ਹੋ ਜਾਣੀ? ਭਾਜੀ ਧਿਆਨ ਨਾਲ ਆਹ ਤੇਰਾ ਪਲੱਗ ਨਵਾਂ ਇਹਦਾ ਪਲੱਗ ਹੈ ਕਰੰਟ ਚੈੱਕ ਕਰ ਲਓ ਕਰੰਟ ਇਹ ਮੈਨੂੰ ਤਾਂ ਸਾਰੀ ਲੱਗਦਾ ਕਰੰਟ ਮਾਰਦੀ ਹੈ। ओए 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 ਹੈ माशाल्लाह नवी ਮਾਰੋ ਇਧਰ ਆਓ। ਹੈ
ਉਹ ਕਿੱਕ ਮਾਰ ਯਾਰ ਇੱਕ ਵੀ ਮੈਂ ਮਾਰਨੀ ਆ। और कैमरामैन छतरी लेके छतरी ਕਿਸੇ पे ਰਿਸ਼ਤੇਦਾਰ ਨੂੰ ਫੋਨ ਕਰ ਲਾ ਉਹ ਮਾਰ ਦੇ ਆ ਕੇ ਕਰ ਭਾਜੀ ਕਰੰਟ ਤੇ ਆ ਰਿਹਾ, तो शोला ਆ दादा ਰਿਹਾ ਕਰੰਟ। ਸਾਡੇ ਅੰਦਰ ਮੀਟਰ ਲੱਗਾ ਵਾ ਉਹਦੇ ਚ ਆ ਰਿਹਾ ਵਾ ਇਹਦੇ ਚ ਨਹੀਂ ਆ ਰਿਹਾ ਇਹਦੇ ਚ ਕਿਉਂ ਨਹੀਂ ਆ ਰਿਹਾ ਜੀ? ਉਹ ਘਰੋਂ ਭਾਜੀ ਚੰਗੀ ਭਲੀ ਮੈਂ ਲੈ ਕੇ ਆਇਆ ਵਾਂ, ਇੱਥੇ ਬਾਰਿਸ਼ ਦੀ ਵਜ੍ਹਾ ਤੋਂ ਕਣੀ ਪਈ ਆ, ਬੰਦ ਹੋ ਗਈ। ਯਾਰ ਏਡੀ ਨਾਲ ਗੱਡੀ ਲਈ ਫਿਰਦਾ ਕਣੀ ਨਾ ਬੰਦ ਹੋ ਗਈ ਨਵੀਂ ਗੱਡੀ ਦਾ ਵੀ ਇਹੀ ਸਿਆਪਾ ਹੁੰਦਾ ਨਾ। ਇਹ ਕਿਹੜੀ ਸ਼ੈ ਵਾ ਇਹਦੇ ਚ ओ ਹੈ ਮੈਂ ਕਹਿੰਦਾ ਮੈਂ ਇੱਥੇ ਜਾਣਾ ਨਰਾਨ ਕਗਾਨ ਅੱਗੋਂ ਮਰੀ ਤੇ ਪਤਾ ਨਹੀਂ ਕਿੱਧਰ ਕਿੱਧਰ ਜਾਣਾ, ਉੱਥੋਂ ਮੈਂ ਵਿੱਚੋਂ ਬਾਦਣਾ ਉੱਥੇ ਸਕਰਦੂ ਜਾਣਾ, ਸਕਰਦੂ। ਫੈਮਿਲੀ ਵੀ ਲੈ ਜੀ ਜਿੰਨੀ ਇਹ ਚ ਗੁੰਜਾਇਸ਼ ਆ अच्छा गुड ਅਜੇ ਤੇ ਮੈਨੂੰ ਛੇੜਿਆ ਹੀ ਨਹੀਂ, ਕਦੀ ਖਲਾਈ ਨਹੀਂ ਹੈ ਮੈਂ। ਇਹ ਖਲਾਈ ਵੀ ਨਾ ਸਾਰੀ ਖੁੱਲ ਜਾਣੀ ਆ ਯਾਰ ਤੂੰ ਜੁਗਤਾ ਕਰ ਲੈ ਪਹਿਲੇ। तो बा और गल ना चुका मतलब क्यों कि ਭਾਵੇਂ ਵਨ ਹੈਂਡ ਚੱਲੀ ਗੱਡੀ, स्टेज एक्टर रह चुके थे ना ਟੁੰਡਾ ਸੀ ਬੰਦਾ ਇੱਕ ਹੱਥ ਚੱਲੀ ਗੱਡੀ ਭਾਜੀ, ਇਹ ਕਿਸੇ ਨੇ ਚਲਾਈ ਨਹੀਂ। ਉਹ ਕਿੱਕ ਮਾਰਦੇ ਉਹਦਾ ਅੰਦਰ ਮੇਦਾ ਹਿੱਲ ਜਾਂਦਾ ਗੱਡੀ ਦਾ ਸਾਰਾ ਤੇ ਤੁਸੀਂ ਠੀਕ ਕਰੋ, ਤੁਸੀਂ ਮਕੈਨਿਕ ਹੋ। ਉਹ ਸਹੀ ਤੇ ਸਹੀ ਕਰਨ ਵਾਲੀ ਨੂੰ ਕਰਨਾ ਵਾ ਕਿ ਹੁਣ ਇਹਦਾ ਕੀ ਇਹਦਾ ਕੀ ਕਰਨਾ ਕੀ ਹੈ? ਆ ਦੇ ਆ ਕੀ ਕਿਤੇ ਸਪੇਅਰ ਪਾਰਟ ਉਹਦੇ ਕਿੱਥੇ ਤੁਰੇ ਫਿਰਦੇ ਆ। ਇਹ ਤਾਂ ਮੈਂ ਵਿੱਚ ਰੇਡੀਓ ਲਾਇਆ ਵਾ, ਨਾਲੇ ਦਾ ਵਾਈਫਾਈ ਚੱਲਦਾ ਇੱਥੇ, ਵਾਈਫਾਈ ਹੁੰਦਾ। और ये सितारे ਸਾਰੀ ਆ ਜਾਂਦੀ ਲੋਕੇਸ਼ਨ, ਜਿੱਧਰ ਮੈਂ ਜਾਣਾ ਇਹਦੇ ਉੱਤੇ ਆਉਂਦੀ ਸਾਰੀ। ਇਹਦੇ ਵਾਸਤੇ ਨਾ ਕੋਈ ਟੀਵੀ ਟਰਾਲੀ ਬਣਾ ਉਹਦੇ ਚ ਲਾ ਇਹਨੂੰ ਜਾ ਕੇ ਭਾਈ ਅਗੋ 14 ਅਗਸਤ ਸਾਰੀ ਇੱਥੇ ਮੈਂ ਲਾਉਣਾ ਸੋਹਣਾ ਝੰਡਾ, ਇਹ ਸਾਰੀ ਮੈਂ ਪਾਕਿਸਤਾਨ ਕਲਰ ਕਰਾ ਲੈਣਾ ਇਹਦੇ ਤੇ। ਯਾਰ ਤੈਨੂੰ ਇੱਥੇ ਮੈਂ ਪਾਕਿਸਤਾਨ ਬਣਾਉਣਾ ਚੰਤਰਾ, ਪਰਲੇ ਪਾਸੇ ਮੈਂ ਬਣਾਉਣਾ ਮੈਂ ਆਪਾਂ ਪੀਟੀਆਈ ਦਾ ਬੱਲਾ, ਇਹ ਚੱਲੇਗੀ। ਫਿਰ ਬਨੀ ਗਾਲਾ ਲੈ ਜਾਣਾ ਇਹਨੂੰ, ਮੈਂ ਇਮਰਾਨ ਖਾਨ ਨੇ ਚਲਾਈ ਹੈ ਗੱਡੀ ਯਾਰ। ਮੇਰੇ ਸਲਾਹ ਮੰਨ ਰਜ਼ਾਈ ਦਾ ਅਮਰਾ ਲੈ ਕੇ ਨਾ ਸਾਰੀ ਪਾ ਦੇ ਇੱਥੇ ਉਹ ਵੇਖੇ ਨਾ ਵੀ ਐਡੀ ਮਾੜੀ ਗੱਡੀ ਲਈ ਫਿਰਦਾ ਠੰਡ ਲੱਗਦੀ ਗੱਡੀ ਨੂੰ। ਨਹੀਂ ਆ ਤੂੰ ਕਿਹੜਾ ਸ਼ੌਕ ਪੂਰਾ ਕੀਤਾ ਵਾ ਅਗਲੇ ਚੱਕੇ ਦੀ ਬ੍ਰੇਕ ਵਾ ਤੂੰ ਇਹਨੂੰ ਫਲੈਗ ਲਾਉਣ ਵਾਸਤੇ ਬਣਾਇਆ ਤੈਨੂੰ ਕਿੰਨਾ ਪਾਕਿਸਤਾਨ ਨਾਲ ਪਿਆਰ ਆ ਹੈ ਇਹਨੇ ਬ੍ਰੇਕ ਨਹੀਂ ਹੈਗੀ, ਇਹ ਲੈਦਾ ਉਹਨਾਂ ਨੇ ਲਾਇਆ ਸਿਸਟਮ, ਬ੍ਰੇਕ ਦਾ ਇਹਦੇ ਵਿੱਚ ਹੀ ਆ ਸਿਸਟਮ। ਇਹ ਮਤਲਬ ਇਹਦੇ ਚ ਸੈਂਸਰ ਲੱਗੇ ਆ, ਇਹਨੂੰ ਮੈਂ ਕਹਿੰਦਾ ਨਾ ਰੁਕ ਜਾ ਤੇ ਰੁਕ ਜਾਂਦੀ ਹੈ। और यार ਸੈਂਸਰ ਲੱਗੇ ਆ ਤੈਨੂੰ ਸੈਂਸਰ ਨਹੀਂ ਜਰਾ ਇਹਨੂੰ ਬਾਹਰ ਲੈ ਆਏ ਆ ਤੇ ਸੜਕਾਂ ਤੇ ਚਲਾਉਣੀ, ਮੈਂ ਘਰ ਚਲਾਈ ਜਾਵਾਂ। तो बा यार कमाल है यार ਇਹ ਦੇਖੋ ਆ ਚੰਗਾ ਭਲਾ ਕਰੰਟ ਆਉਂਦਾ ਜਿਹਦਾ ਭਾਵੇਂ 4 ਬੰਦਿਆਂ ਨੂੰ ਹੋਰ ਦੇ ਦੇ, ਭਾਵੇਂ ਇੰਨਾ ਆ ਰਿਹਾ ਕਰੰਟ ਉਹਦੇ। शोला निकल रहा ਆ ਦੇਖ ਲੈ, थोड़ा सो ਦਸਤਾਨੇ ਪਾ ਲਓ, ਕਰੰਟ ਤੇਜ਼ ਹੈਗਾ, ਮੇਰੇ ਨਾਲ ਜ਼ੁਮੇ ਲੱਗ ਜਾਣਾ। 11 kV ਦੇ ਕਰੰਟ ਆਉਂਦਾ ਇਹਦੇ ਚ। ਇਹ ਤੁਹਾਡੇ ਸਾਹਮਣੇ ਚੰਗਾੜੇ ਨੇ। 11 के ਗੱਡੀ ਵਾਪਡ ਵਾਲਿਆਂ ਕੋਲ ਲਈ ਹੈ ਭਾਈ ਤੁਹਾਡੇ ਕੋਲ ਤਾਂ ਕੰਮ ਨਹੀਂ ਹੈਗਾ, ਵੱਡੀ ਭਾਈ ਨੂੰ ਬੁਲਾਓ। ਉਹ ਉਮਰ ਭਾਈ ਕਿੱਥੇ ਇੱਥੇ ਜਿਹੜੇ ਹੁੰਦੇ ਨੇ? ਉਹ ਯਾਰ ਉਮਰ ਮੈਂ ਉਹਨਾਂ ਨੂੰ ਉਦੋਂ ਵਾਲ ਮਾਰਦਾ ਜਦੋਂ ਮੇਰੇ ਵੱਸੋਂ ਕੰਮ ਬਾਹਰ ਹੋ ਜਾਊਗਾ ਮੈਂ ਵੀ ਬੁਲਾ ਇਹ ਲਾਂ ਤੇਰੇ ਵੱਸੋਂ ਬਾਹਰ ਹੀ मेरा ਲੱਗਦਾ। उम्र है इस ਬਲਕਿ ਮੈਂ दुकान ਕਹਿੰਦਾ का ਤੂੰ ओनर है ਦੁਕਾਨੋਂ ਬਾਹਰ ਹੋ ਜਾ। ਇਹ ਤੇਰੇ ਵੀ ਵੱਸੋਂ ਬਾਹਰ ਹੀ ਆ ਉਹ ਬਾਹਰ ਕਾਦੀ ਭਾਜੀ, ਮੈਂ ਤੇ ਵਨ ਵੀਲਿੰਗ ਕਰਨਾ ਹਫਤੇ ਵਾਲੇ ਦਿਨ। ਆ ਇੱਕ ਪਈਆ ਲਾ ਕੇ ਕਰਦਾ ਮਨ ਵੀ ਨਹੀਂ ਨਹੀਂ, ਇਹ ਬੜੀ ਸੋਹਣੀ ਅੱਗੋਂ ਚੁੱਕੀ ਜਾਂਦੀ ਅੱਜ ਕਰਕੇ। ਇਹਦਾ ਮੀਟਰ 200 250 ਤੇ ਜਾਂਦਾ ਮੀਟਰ ਇਹਦਾ। ਇਹਦਾ ਮੀਟਰ 250 ਤੇ ਜਾਂਦਾ ओ तेरी 250 सीसी आ गया और प्रॉपर औजारों में यूज कर रहे हैं जेरे प्लग पाना है ना 47 ਦਾ ਪਲੱਗ ਪਵਾਇਆ ਤੂੰ ਲੱਗਦਾ ਕੀ ਇਹਦੇ ਤੇ ਫਾਇਰਿੰਗ ਹੋਈ ਇਹਦੇ ਤੇ? ਇਹ ਦੇਖੋ ਤੁਹਾਡੇ ਸਾਹਮਣੇ ਨਵਾਂ ਪਲੱਗ ओ यार ਹੈ ਮੈਂ ਵਾਹ। ਖੋਲਿਆ ਹੀ ਨਹੀਂ। ਜਦੋਂ ਇਹਨੇ ਚੱਲਣਾ ਹੀ ਨਹੀਂ ਤੇ ਤੂੰ ਖਿਲਾਉਣਾ ਕਦੋਂ ਉਹ ਚਲਾਉ ਨਾ ਭਾਈ, ਮੈਂ ਇਹਦੇ ਤੇ ਯਾਰ ਕਿੱਥੇ ਵਿਹੜੇ ਚ आप व्यास पे है ना ਫੜ ਕੇ ਏਦਾਂ ਕਰ ਯਾਰ ਉਹ ਮੈਂ ਭਾਈ ਬੱਚੇ ਸਕੂਲੇ ਛੱਡ ਕੇ ਆਉਣਾ, ਇਹਦੇ ਤੇ ਲੈ ਕੇ ਵੀ ਆਉਣਾ ਵਾ, ਕੰਮ ਤੇ ਜਾਣਾ ਮੈਂ ਇਹਦੇ ਤੇ। ओह ਮੈਂ ਤੈਨੂੰ ਕਿਹਾ ਮੈਂ ਪੂਰਾ ਪਾਕਿਸਤਾਨ ਫਿਰਨਾ ਇਹਦੇ ਤੇ। इसको दे डिफॉल्टर लगा लो ਏਦਾਂ ਫਿਰ ਲੈਣਾ ਇਹਦੇ ਤੇ ਧਰਮਪੁਰਾ ਨਹੀਂ ਟੱਪਣਾ ਇਹਨੇ ਐਵੇਂ ਨਹੀਂ ਧਰਮਪੁਰਾ धर्मपुरा ਭਾਈ ਨਾ ਜ਼ੁਬਾਨ ਨਾਲ ਐਂ ਕਰੋਗੇ ਨਾ, ਕਰੰਟ ਦਾ ਹੀ ਪਤਾ ਲੱਗ ਜਾਂਦਾ। ਮੈਨੂੰ ਪਤਾ ਲੱਗਾ ਤੁਸੀਂ ਪਲੱਗ ਚੂਸਦੇ ਹੋ। ਇਹ ਸਹੀ ਗੱਲ ਹੈ। ਯਾਰ ਮੇਰਾ ਉੱਥੇ ਬਹਿ ਜਾ ਕੇ ਕੁਰਸੀ ਤੇ ਜਦੋਂ ਕੰਮ ਗੱਡੀ ਚਾਲੂ ਹੋ ਜਾਊਗੀ ਨਾ ਤੈਨੂੰ ਆਵਾਜ਼ ਮਾਰ ਲਾਂਗੇ ਐਵੇਂ ਮੈਂ ਤੂੰ ਵਿੱਚੋਂ ਕੋਈ ਚੀਜ਼ ਕੱਢ ਲਵੇਂ, ਨਵੀਂ ਗੱਡੀ ਮੇਰੀ। ਉਹ ਇਹ ਜੋ ਚੀਜ਼ ਸੇਫ ਅਲਮਾਰੀ ਆ ਨਾਲ ਇਹਦੇ ਬੰਨੀ ਕਿਹੜੀ ਸ਼ਾਇਦ ਕੱਢ ਲੈਣੀ ਹੈ ਤੈਨੂੰ ਕਿਹਾ ਉੱਥੇ ਬਹਿ ਜਾ ਕੇ ਹੋ ਜਾਂਦੀ ਹੈ ਠੀਕ ਮੈਂ ਨਹੀਂ ਬਹਿਣਾ ਭਾਈ, ਮੈਂ
ਓਹ ਇਹਦਾ ਅੱਗੇ ਇਹਦੀਆਂ ਨਿਕਲ ਜਾਂਦੀਆਂ ਵਿੱਚੋਂ, ਮੁੜ ਕੇ ਲੱਭਦਾ ਹੀ ਨਹੀਂ, ਪਾਰਟਸ ਹੀ ਨਹੀਂ ਇਹਦੇ ਲੱਭਦੇ। ਪਾਰਟਸ ਨਹੀਂ ਲੱਭਦੇ, ਐਡਾ ਤੂੰ ਫਾਰਚੂਨਰ ਲਈ ਫਿਰਦਾ। ਫਾਰਚੂਨਰ ਓ ਇਹ ਨਹੀਂ ਆ ਰਿਹਾ ਕਰੰਟ। ਇਹਨੂੰ ਨਾ ਖੋਲ ਕੇ ਵੇਚ ਦੇ, ਕਬਾੜੇ ਕਬਾੜੇ ਖਲਵਾ ਕੇ ਨਾ ਗੱਡੀ, ਹਾਂ ਮੈਨੂੰ 200-300 ਰੁਪਿਆ ਦੇ, ਮੈਂ ਖੋਲ ਦੇਣਾ ਤੈਨੂੰ, ਕਬਾੜੀਏ ਨੂੰ ਵੇਚ ਦੇ ਜਾ। ਕਿਉਂ ਵੇਚਦੇ? ਚੋਰੀ ਦੀ ਗੱਡੀ ਵੇਚਦੇ ਆ। ਓਏ ਚੱਲ ਇਹਦੀ ਹਾਲਤ ਤੇ ਦੇਖ ਲੈ, ਕੋਈ ਸ਼ੈ ਨਹੀਂ। ਮੈਂ ਕਿੱਕ ਉਹ ਮਾਰ, ਹਾਲਤ ਤੂੰ ਆਪਣੀ ਤੇ ਵੇਖ ਲੈ, ਤੇਰੇ ਨਾਲੋਂ ਤਾਂ ਸੋਹਣੀ ਆ। ਸਿਰਫ ਸ਼ਰਟ ਹੀ ਤੂੰ ਵਾਈਟ ਪਾਈ ਹੈ, ਬਾਕੀ ਤੇ ਹੋਰ ਕੋਈ ਰੌਲਾ ਨਹੀਂ ਹੈ। ਭਾਈ ਮੈਂ ਕਿੱਕ ਮਾਰਦਾ ਵਾਂ, ਸਾਰਾ ਅੰਦਰ ਹਿਲ ਜਾਂਦਾ ਗੱਡੀ ਦਾ। ਤੇਰਾ ਆ ਦੇਖ, ਉਹ ਸਿਲੈਂਸਰ ਉਹਦਾ ਹਿੱਲਣ ਡਿਆ ਵਾ ਦੇ, ਆ ਹਰ ਇਹ ਮੈਂ ਸ਼ੈ। ਆਪ ਬਣਾਇਆ ਹੈ। ਗੁੱਡੀ ਨਹੀਂ ਵਾਲਾ ਚੱਲਦੀ ਨਾ ਇੰਜਾਂ ਦੀ ਕਰਦਾ, ਉਹ ਲੋਕ ਫਿਰ ਬੜਾ ਤਾਲੀਆਂ ਮਾਰਦੇ ਪਿੱਛੋਂ। ਇੱਥੇ ਯਾਨੀ ਕਿ ਤੂੰ ਟੇਪ ਨਹੀਂ ਲਵਾਈ, ਸਿਲੈਂਸਰ ਸਿੱਧਾ ਕਰਾਇਆ। ਨਹੀਂ ਉਹ ਭਾਈ ਮੈਂ ਆਪ ਕੀਤਾ ਹੈ, ਉਹਦੇ ਨਾਲ ਜਰਾ ਨਾ ਜਨਕਾਰ ਪੈਦਾ ਹੁੰਦੀ ਵਿੱਚ। ਸਿਲੈਂਸਰ 'ਚ ਮੈਮਰੀ ਕਾਰਡ ਪਵਾਇਆ। ਕਿਉਂ ਭਾਜੀ? ਹਾਂਜੀ, ਇਹਦਾ ਸਾਰਾ ਕੁਝ ਮੈਂ ਘਰ ਰੱਖਿਆ ਅਸਲੀ, ਇਹ ਮੈਂ ਲਵਾਇਆ ਆਰਟੀਫੀਸ਼ੀਅਲ। ਉਹ ਇਹਦਾ ਸਾਰਾ ਕੁਝ ਕੀ ਨਿਕਾਹਨਾਮਾ ਹੁੰਦਾ ਗੱਡੀ ਦਾ? ਨਿਕਾਲਣਾ ਟਾਪੇ ਛਾਪੇ ਬੇਫਾਰਮ ਬਣਾਇਆ ਇਹਦਾ, ਉਹ ਘਰ ਰੱਖਿਆ। ਉਹ ਯਾਰ ਟਾਪੇ ਨਹੀਂ ਹੁੰਦੇ, ਇਸ਼ਾਰੇ ਵਗੈਰਾ, ਇਹ ਸਾਰੀਆਂ ਚੀਜ਼ਾਂ ਮੈਂ ਘਰ ਰੱਖੀਆਂ ਨੇ। ਟੈਂਕੀ ਟਾਪੇ ਤੇ ਲਾਉਂਦੇ ਵੇਖੇ ਲੋਕੀ, ਤੂੰ ਬੇਵਕੂਫ ਆ ਜਿਹਨੇ ਇਸ਼ਾਰੇ ਲਾ ਲਏ ਗੱਡੀ ਦੇ। ਨਹੀਂ ਇਸ਼ਾਰੇ ਕੌਣ ਲਾਉਂਦਾ, ਹੀ ਨਹੀਂ ਕੋਈ ਇਸ਼ਾਰੇ। ਓ ਜਿੱਧਰ ਕੋਈ ਮਰਜ਼ੀ ਮੁੜ ਜਾਂਦਾ, ਇੱਥੇ ਕੌਣ ਪੁੱਛਣ ਵਾਲਾ। ਅੱਛਾ ਮੈਂ ਆਖਰੀ ਟਰਾਈ ਕਰਦਾ, ਜੇ ਤੇਰੇ ਧਿਆਨ ਨਾਲ, ਕੱਲ ਵੀ ਤੂੰ ਕਿੱਕ ਮਾਰੀ ਤੇ ਛੱਤ ਨਾਲ ਵੱਜਿਆ ਸੀ। ਧਿਆਨ ਨਾਲ ਮਾਰ। ਓ ਯਾਰ ਕਮਾਲ ਹੋ ਗਿਆ। ਓਹ ਬਲਾਲਗੰਜ ਦਾ ਪਤਾ ਤੈਨੂੰ? ਬਲਾਲਗੰਜ ਦਾ, ਹਾਂਜੀ ਪਤਾ ਹੈ। ਇਹਨੂੰ ਉੱਥੇ ਲੈ ਜਾ। ਉੱਥੋਂ ਤੇ ਲਈ ਆ, ਉੱਥੇ ਮੈਂ ਕਿੱਥੇ ਲੈ ਜਾਵਾਂ? ਉੱਥੇ ਬੰਦਾ ਜਿਹਨੇ ਮੈਨੂੰ ਦਿੱਤੀ ਮੋਟਰ। ਤੱਕ ਨਹੀਂ ਤੱਕ ਜਿਹੜਾ ਇਹ ਮੋਟਰਸਾਈਕਲ ਹੈ, ਹੋਰ ਕੀ ਆ? ਇਸਤਰੀ ਆ। ਮੌਤ ਦੇ ਖੂਹ ਤੇ ਚਲਾਉਂਦਾ ਰਿਹਾ ਇਹ। ਔਰ ਤਾਂ ਦੇਖੋ ਉਹ ਭਾਜੀ ਸੜਕਾਂ ਤੇ ਹੁਣ ਮੌਤ ਦੇਖੋ ਕਿੱਥੋਂ ਆ ਗਏ। ਤੁਹਾਡੀ ਮਿਹਰਬਾਨੀ, ਤੁਸੀਂ ਚੈੱਕ ਕਰ ਲਓ, ਤੁਹਾਡੇ ਕੋਲ ਸਟਾਰਟ ਹੀ ਨਹੀਂ ਆਉਂਦਾ ਹੀ। ਪਤਾ ਨਹੀਂ ਕਿੱਥੇ ਕੰਮ ਸਿੱਖਿਆ ਤੁਸੀਂ। ਮੈਂ ਆਖਰੀ ਟਰਾਈ ਕਰ ਦਿੰਦਾ ਵਾ, ਅਗਰ ਨਾ ਨਹੀਂ ਤੇ ਭਾਈ ਇਹ ਸਾਡੇ ਨਹੀਂ ਵਸਦਾ, ਰੋ ਕਿਸੇ ਕੋ ਲੈ ਜਾ ਇਹਨੂੰ, ਹੋਰ ਕਿਸੇ ਕੋਲ। ਨਹੀਂ ਤੇ ਫਿਰ ਤੁਸੀਂ ਕਾਹਦੇ ਮਿਸਤਰੀ ਜੇ ਤੁਹਾਡੇ ਉਹ ਵਾਸਤੇ? ਯਾਰ ਮਿਸਤਰੀ ਅਸੀਂ ਗੱਡੀਆਂ ਠੀਕ ਕਰ, ਕਬਾੜ ਕੌਣ ਠੀਕ ਕਰਦਾ ਈ? ਕਬਾੜ ਕੇ ਤੁਸੀਂ ਤੇ ਥੋੜੇ ਥੋੜੇ ਪੁਰਜ਼ੇ ਕਰਕੇ ਪੂਰੀ ਗੱਡੀ ਸਿੱਧੀ ਕਰ ਲੈਂਦੇ। ਓ ਸਭਾ ਕੀ ਹੈ ਭਾਈ ਨਾ, ਮੇਰੇ ਕੋਲ ਟਾਈਮ ਹੈ ਨਹੀਂ, ਯਕੀਨ ਕਰੋ। ਇਦਾਂ ਦੀ ਤੇਰੀ ਸਿਹਤ ਆ, ਲੱਗਦਾ ਤੇਰੇ ਕੋਲ ਟਾਈਮ ਹੈ ਨਹੀਂ। ਤੇਰਾ ਟਾਈਮ ਆਇਆ ਜਾਣ ਦਾ ਕਿਤੇ। ਓ ਵਾਹ ਉਸਲਾ ਬਹੁਤ ਆਲੇ ਵੀਡੀਓ ਹਜੇ ਤੱਕ ਸਰ ਹਾਫ ਪਲੇ ਕੀਤੀ ਹੈ ਕਿਉਂਕਿ ਵੀਡੀਓ ਬਹੁਤ ਸਾਰੀ ਲੰਮੀ ਸੀ ਤੇ ਇਨਸ਼ਾਅੱਲਾ ਇਸ ਨਾਲ ਅਗਲਾ ਪਾਰਟ ਗੱਲਬਾਤ अच्छी देवांगे। बहुत मजा आया और गल गल पे जुगा तो दूसरा मुझे एक ही तो नहीं कि सिक्योरिटी की हुई और मुझे ना बार बार वो जरा ना बॉडी लेकर देना तो मुझे कोई चीज नहीं जेर ना जरा ना जुगता कर रहे हैं लाइव जुगता और गल गल से जरा ना जुगत कर रहे हैं। मैं तो वीडियो और भी इंशाल्लाह बाद अगर फरमाइश की दोस्तों ने तो इन्होंने पोस्ट करेंगे जेटी पर तक चुका और बराबर मुझे गोगा पसूरी जरा प्रॉपर उस कहता भी धल रहना और उस तरह नहीं एक्टिंग करना बहुत मजा आया। कदे के ना कदे जरा दो लगा जिस तरह नहीं उन्होंने टाइमिंग गई जिस तरह मैं जुगत मेरे हर गल थे फिल्म बेला साहब का बहुत आला क्योंकि एक्टर है नहीं तो उस वास्ते जरा ना उसके ना है नहीं इस लेवल पे हूँ जरा क्योंकि जिस तरह में जो कितने उस तो लेवल बात हो गया। हाँ साथी ਬਸ ਜੀ ਇੱਕ ਅੱਜ ਨਹੀਂ ਉਮੀਦ ਕਰਸਾਂ ਅੱਜ ਦੀ ਵੀਡੀਓ ਤੁਸੀਂ ਬਹੁਤ ਪਸੰਦ ਆਈ ਹੋਸੀ ਤੇ ਜਿਹੜਾ ਸਾਡਾ ਭਰਾ ਨਵਾਂ ਆਇਆ ਸਾਡੀ ਵੀਡੀਓ ਤੇ ਸਾਡੇ ਚੈਨਲ ਲਾਜ਼ਮੀ ਸਬਸਕ੍ਰਾਈਬ ਕਰੇ ਤੇ ਬੈਲ ਆਈਕਨ ਹਾਲ ਤੇ ਕਰ ਦੇ ਤਾਂ ਕਿ ਆਉਣ ਵਾਲੀ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਵੀ ਸਾਨੂੰ ਮਿਲ ਵੰਜੇ ਤੇ ਕਮੈਂਟਾਂ 'ਚ ਲਾਜ਼ਮੀ ਦੱਸਿਓ ਵੀਡੀਓ ਤੁਸੀਂ ਪਸੰਦ ਆਈ ਨਹੀਂ ਪਸੰਦ ਆਈ ਇਸ ਨਾਲ ਅਗਲਾ ਪਾਰਟ ਵੀ ਅਸੀਂ ਇੱਕ ਹੋਰ ਬਣਾਉਣਾ ਤੇ ਇਨਸ਼ਾਅੱਲਾ ਉਹ ਵੀ ਤੁਸੀਂ ਪਸੰਦ ਆਸੀ ਤੇ ਫਿਲਹਾਲ ਕੀ ਨੇ ਇਜਾਜ਼ਤ ਆਪਣੇ ਭਰਾਵਾਂ ਕੋ ਇਨਸ਼ਾਅੱਲਾ ਮਿਲਸਾਂ ਅਗਲੀ ਵੀਡੀਓ 'ਚ। ਅੱਲਾ ਹਾਫਿਜ਼।